सरपंच ने सानू बुलाना छड़ता, मतलब मीटिंगां दे विच डेढ़ साल हो गया तकरीबन, सानू कदे मीटिंग दे विच नहीं बुलाया सीगा सरपंच ने, डेढ़ दो साल हो गया। दो साल पहला जदों इन्हां ने सानू छड्या तां असीं इक आरटी पा के सी, सानू लग ही रहा सीगा वी हाँ इह कपड़े कर रहा। दो साल पहला दा मता पिया वा 72,000 रुपए दा, तुसीं दस्सिया सीगा वी मता पाया गया उह कुर्सियां वास्ते, ते दो साल बाद कुर्सियां आईयां ने, एडवांस च तैयार कराउण लई पैसे दित्ते सीगे उत्थे। इन्हां ने तां उह कम करदा, पंचायत तां बणदी आ पिंडां लई, इन्हां ने की कीता कहिंदे अन्ना वंडे रिओड़ियां मुड़ मुड़ अपणियां नूं, पिंड दे लई कुछ नहीं, इन्हां ने तां अपने घर दे लई कीती आ, सरपंची सरपंची नहीं कीती, इक दुकानदारी कर रहे ने वी हाँ चलो जो आउंदा सीधा अपने अंदर। 300 कार्ड दे विच्चों आह आर टी आई आ, तुसीं देख लो इहदे विच किसी बंदे दी 100 दिहाड़ी नहीं लगी हुई। देखो ये सारा रिकॉर्ड जिहड़ा मैनूं पंद्रह पंचायती तो मिले आ गए, भुपिंदर सिंह जी 100 दिहाड़ी लगी हुई है, ये सरपंच साहब की है साढ़े जी, उस तो बाद सलिंदर सिंह, ये जिहड़ा बिकर मुंडा मनरेगा दे विच हाजरी लाउंदा ये उहदे भरा दीआं ने, आ दर्शन सिंह जिहड़ा बिकर मुंडा मनरेगा दे विच हाजरी लाउंदा उहदे फादर साहब दीआं ने, भीम सिंह ये बिकर जिहड़ा मनरेगा च हाजरी लाउंदा उहदे चाचा जी दे बेटे दीआं ने। कहिंदे जिहड़े लोकां नूं 20 किसी नूं 19 दिन कम मिलिया, किसी नूं 41 दिन, किसी नूं 23 दिन कम मिलिया, इन्हां नूं 100 दिन कम मिलना चाहिंदा सीगा, 100 दिन कम मिल के घट तो घट इन्हां दा घर दा गुजारा हुंदा, पर इन्हां ने अपने अहुदे दा मिसयूज़ कीता, इन्हां ने अपनियां ही हाजरियां आप ही लाउंदे रहे। 3 साल निकल गए, 3 सालों के इन्हां ने इन्ने कपड़े किए ने, जे एवें ही चलता रहा 2 साल असीं एवें ही फिरदे रहे तो 2 सालों के तो सारे पिंड का पैसे ही खराब कर देंगे। साडा पंची पैसे खाने लिए लिती गई गाना है ना, लैला तू सरपंची सरकारी पैसा खावांगे, वह गल है जी इतने ढुकती है। बिल्कुल साडे सरपंच बेअंत कौर जी ने साबित करता भी हाँ लैला तू सरपंची बे सरकारी पैसा खावांगे, ये गल बिल्कुल सही की है, ये साडे पिंड ते ढुकती है जे अज देखा जाए। जिहड़े आरोपी ने थोड़े तो रोक लगा रहे हैं वो कह रहे हैं कि होर दीआं हाजरियां क्यों नहीं पूरियां हुई, सरपंच दीआं जां उहनां दे चेहतियां दीआं क्यों पूरियां हुई। बिल्कुल गलत ने, झूठे इल्जाम ने जी। तो एक मनरेगा च कह रहे हैं जी कि थोड़ा कोई सारे परिवार दीआं 100-100 हाजरियां लगियां ने, होर किसी दीआं नहीं लगियां, जां कुछ जिहड़े चहेते ने बिकर दे परिवार दे कोई नज़दीकी ने उहनां ते आरोप लग रहे ने कि उहनां दीआं जिहड़ियां हाजरियां ने 100-100 लगियां ने। सारा झूठ दा बुलंदा है। सत श्री अकाल जी, तुसीं देख रहे हो पंजाबी लोक चैनल, मैं मनविंदर सिंह टिवाणा। पटियाले जिले का पिंड आ दंदराला खरौड़, जिथे पिंड की पंचायत ते पिंड दे सरपंच ते घपले करन दे आरोप लगे ने, पिंड वासी इकट्ठे होए ने, तुहानूं दिखा रहे हां वड्डे आरोप ने जिहड़े पंचायत मैंबरां वल्लों लगाए जा रहे ने, पिंड दे जिहड़े पतवंत सज्जन ने उहनां वल्लों लाए जा रहे ने, जिहड़े मजदूर ने मेहनत मजदूरी करदे ने, इलैक्ट्रीशियन हो गया जां फिर मिस्त्री हो गया जो राजगिरी दा कम करदा उहनां वल्लों भी इह आरोप लगाए गए ने, पिंड दे पंचायत मैंबर ने उहनां नाल गल करदे आ। हांजी वीर जी, वाहिगुरू जी का खालसा वाहिगुरू जी की फतह। वीर जी की नाम है जी अपना? मेरा नाम टिंकू बत्ता वीर है। टिंकू जी, मैं मौजूदा पंचायत मैंबर हां जी। टिंकू जी की कहेंगे जिहड़ा तुसीं पिंड दे सरपंच ते कह रहे हो कि घपले किए जा रहे हैं, पंचायत का जिहड़ा पैसा है वह खुरद बुरद किया जा रहा है, दस्सेंगे इहदे बारे किद्दां तुहानूं लग रहा है की कारण ने? जदों ना असीं सरपंच ने सानूं बुलाउणा छड्डता, मतलब मीटिंगां दे विच डेढ़ साल हो गया तकरीबन, सानूं कदे मीटिंग दे विच नहीं बुलाया सीगा सरपंच ने, डेढ़ दो साल हो गया। दो साल पहला जदों इन्हां सानूं छड्डिया तां असीं इक आर टी पा के सी, सानूं लग ही रहा सीगा वी हाँ इह घपले कर रहा, असीं आर टी आई दे विच आर टी पाई आर टी आई दे देखिया भी हाँ इन्होंने किन्ने किन्ने मतलब वो किया। अज तो 2 साल पहला जी आर टी पाई थी वो इन्होंने मैंने पूरी नहीं दिती थी, अधूरी दिती थी, अधूरी तो बिचों भी इन्होंने 72,000 रुपए दी कुर्सियां सी जिहड़ियां 2 साल पहला, अज तो मैं पहला भी 2 साल पहला मीडिया च भी आया तो अखबार च भी न्यूज़ लगी थी, वो 2 साल के मतलब असं बार बार इन्हों कहते भी रहे भी हाँ कुर्सियां लियाओ कुर्सियां लियाओ, इन्हें 2 साल तो बाद अज भी जो लेके आया तो अज तो महीना डेढ़ महीना पहला सिर्फ 10 कुर्सियां ही लेके आए हैं, 8 तो 10। 2 साल पहला दा मता पिया वा 72,000 रुपए का, तुसीं दस्सिया सीगा भी मता पाया गया है वह कुर्सियां वास्ते, तो 2 साल बाद कुर्सियां आईयां ने, एडवांस च तैयार कराउण लई पैसे दित्ते सीगे उत्थे। इन्हां ने तां उह कम करता, पंचायत तां बणदी आ पिंडां लई, इन्हां ने की कीता कहिंदे अन्ना वंडे रिओड़ियां मुड़ मुड़ अपणियां नूं, इह तां जिहड़ा कुछ मतलब हैगा पिंड दे लई कुछ नहीं, इन्हां ने तां अपने घर दे लई कीती आ, सरपंची सरपंची नहीं कीती, इक दुकानदारी कर रहे ने वी हाँ चलो जो आउंदा सीधा अपने अंदर। ते जिवें हुण दो ये दसो मैनूं भी जिहड़ियां कुर्सियां ने, कुर्सियां बणन नूं किते 2 साल लग जांदे ने,
72,000 ਦੇ ਵਿੱਚ ਕਿੰਨੀਆਂ ਕੁਰਸੀਆਂ ਆਉਣਗੀਆਂ? ਕਿੰਨੀਆਂ ਮੈਂ ਆ ਗਈਆਂ ਪਿੰਡ 'ਚ? ਸਿਰਫ 8 ਤੋਂ 10 ਕੁਰਸੀਆਂ ਆਈਆਂ ਨੇ। ਮੈਂ ਇੱਕ ਚੀਜ਼, ਹਾਂ ਮੈਂ ਇੱਕ ਚੀਜ਼ ਸਰਪੰਚ ਸਾਹਿਬ ਨੂੰ ਤੇ ਪਿੰਡ ਵਾਲਿਆਂ ਨੂੰ ਹੋਰ ਵੀ ਪੁੱਛਣੀ ਚਾਹੁੰਦਾ ਹਾਂ ਵੀ ਆਪਾਂ ਆਪਣੇ ਘਰ ਦੇ ਲਈ ਕੋਈ ਚੀਜ਼ ਖਰੀਦਦੇ ਹਾਂ, ਆਪਾਂ ਮੋਟਰਸਾਈਕਲ ਬਾਈਕ ਜਾਂ ਕੋਈ ਗੱਡੀ ਵਗੈਰਾ ਖਰੀਦਦੇ ਹਾਂ ਕਿ ਆਪਾਂ 2 ਸਾਲ ਪਹਿਲਾਂ ਐਡਵਾਂਸ ਪੈਸੇ ਦੇ ਦਿੰਦੇ ਹਾਂ। ਜਦੋਂ ਅਸੀਂ ਸਰਪੰਚ ਸਾਹਿਬ ਨੂੰ ਪੁੱਛਿਆ ਕਹਿੰਦੇ ਉਹ ਬਣ ਕੇ ਆਉਣਗੀਆਂ, ਲੋਕਡਾਊਨ ਕਰਕੇ ਕੁਰਸੀਆਂ ਨਹੀਂ ਆਈਆਂ। ਹੁਣ ਤਾਂ ਲੋਕਡਾਊਨ ਨੂੰ ਵੀ ਦੂਜਾ ਲੋਕਡਾਊਨ ਨਿਕਲ ਗਿਆ, ਕੁਰਸੀਆਂ ਹਜੇ ਵੀ ਆਈਆਂ ਤਾਂ 10 ਆਈਆਂ। ਇਹ ਹੈ ਜੀ ਜੀ। ਅਤੇ ਹੋਰ ਕੀ ਘਪਲੇ ਨੇ, ਹੋਰ ਕੀ ਘਪਲੇ ਨੇ ਜਿਹੜੇ ਤੁਹਾਨੂੰ ਲੱਗ ਰਿਹਾ ਵੀ ਕੀਤੇ ਗਏ ਨੇ? ਘਪਲੇ ਤਾਂ ਇੱਕ ਸੰਦੀਪ ਔਰੇ ਮੁੰਡਾ ਕ੍ਰਿਕਟ ਖੇਡਦਾ ਵਧੀਆ, ਦੇਖੋ ਹੁਣ ਚੰਨੀ ਸਾਹਿਬ CM ਸਾਹਿਬ ਵੀ ਕਹਿੰਦੇ ਨੇ ਵੀ ਹਾਂ ਆਪਾਂ ਨਵੇਂ ਮੁੰਡੇ ਮਤਲਬ ਮੂਹਰੇ ਆਓ, ਅਤੇ ਇਹ ਮੁੰਡੇ ਕ੍ਰਿਕਟ ਸਾਡੇ ਪਿੰਡ ਦਾ ਮਤਲਬ ਵਧੀਆ ਨਾਮ ਹੈ ਮੁੰਡੇ ਦਾ ਸੰਦੀਪ ਦਾ ਕ੍ਰਿਕਟ ਦੇ ਵਿੱਚ। ਇਹਨਾਂ ਨੇ ਸਰਪੰਚ ਸਾਹਿਬ ਨੂੰ ਕਿਹਾ ਵੀ ਤੁਸੀਂ ਇੱਕ ਸਾਨੂੰ ਜਰਸੀਆਂ ਦੇ ਦਿਓ, ਅਸੀਂ ਬਾਹਰ ਖੇਡਣ ਜਾਣਾ ਹੁੰਦਾ ਵੀ ਸਾਨੂੰ ਐਂਟਰੀ ਨਹੀਂ ਹੁੰਦੀ ਹੈਗੀ ਉੱਥੇ। ਅਤੇ ਚਲੋ ਇਹਨਾਂ ਨੇ ਕੀ ਕੀਤਾ, ਲਿਖ ਕੇ ਦਿੱਤਾ, ਲਿਖ ਕੇ ਦੇਣ ਤੋਂ ਬਾਅਦ ਸਰਪੰਚ ਨੇ ਉਹ ਪੈਸੇ ਕਢਾਏ, ਸੰਦੀਪ ਸਿੰਘ ਨੂੰ 1 ਰੁਪਇਆ ਨਹੀਂ ਦਿੱਤਾ ਹੈਗਾ। ਉਹ ਤੋਂ ਪਹਿਲਾਂ ਵੀ ਇਹਨਾਂ ਨੇ ਇੱਕ ਘਪਲਾ ਕੀਤਾ, ਸੰਦੀਪ ਸਿੰਘ ਉਹਨਾਂ ਨੂੰ ਕ੍ਰਿਕਟ ਟੂਰਨਾਮੈਂਟ ਦਾ 25,000 ਰੁਪਇਆ ਕਢਾਇਆ, 25,000 ਰੁਪਇਆ ਕਢਾ ਕੇ ਉਹ ਵੀ 25,000 ਰੁਪਏ ਦੇ ਵਿੱਚੋਂ ਇਹਨਾਂ ਨੇ 1 ਰੁਪਇਆ ਮਤਲਬ ਸੰਦੀਪ ਸਿੰਘ ਜਾਂ ਕਿਸੇ ਵੀ ਖਿਡਾਰੀ ਨੂੰ ਮੇਰੇ ਪਿੰਡ ਦੇ ਨੂੰ 1 ਬਾਲ ਤੱਕ ਨਹੀਂ ਦਿੱਤੀ ਇਹਨਾਂ ਨੇ। ਬੈਟ ਤਾਂ ਬਹੁਤ ਦੂਰ ਦੀ ਗੱਲ ਹੈ ਜੀ। ਹਾਂਜੀ। ਅਤੇ ਹੋਰ ਤੁਸੀਂ ਸਾਈਡਾਂ ਦਾ ਕਹਿ ਰਹੇ ਸੀਗੇ, ਨਰੇਗਾ 'ਚ ਵੀ ਕਹਿ ਰਹੇ ਹੋ ਵੀ ਘਪਲੇ ਹੋ ਰਹੇ ਨੇ, ਉਹ ਕੀ ਨੇ, ਉਹਦੇ ਬਾਰੇ ਦੱਸੋ। ਮੈਂ ਇੱਕ ਚੀਜ਼ ਦੱਸਣੀ ਚਾਹੁੰਦਾ, ਜਿਹੜਾ ਨਰੇਗਾ ਦੇ ਵਿੱਚ ਘਪਲੇ ਹੋਏ ਨੇ, ਨਰੇਗਾ ਦੇ ਵਿੱਚ ਘਪਲੇ ਹੋਏ ਨੇ ਜਿਹੜਾ ਮੁੰਡਾ ਹਾਜ਼ਰੀਆਂ ਲਾਉਂਦਾ ਸੀਗਾ ਬਿੱਕਰ, ਪਹਿਲੀ ਗੱਲ ਤਾਂ ਬਿੱਕਰ ਦੇ ਪੂਰੇ ਪਰਿਵਾਰ ਦੀਆਂ ਹਾਜ਼ਰੀਆਂ ਪੈਂਦੀਆਂ ਨੇ ਮਨਰੇਗਾ ਦੇ ਵਿੱਚ, ਅਤੇ ਜਦਕਿ ਬਿੱਕਰ ਦੇ ਫਾਦਰ ਸਾਹਿਬ ਤਾਂ ਪਟਿਆਲੇ ਦਿਹਾੜੀ ਕਰਦੇ ਨੇ, ਮਜ਼ਦੂਰੀ ਕਰਦੇ ਨੇ, ਉਹਨਾਂ ਨੇ ਵੀ ਪੂਰੇ 100 ਦਿਨ ਕੰਮ ਕੀਤਾ ਮਨਰੇਗਾ ਦੇ ਵਿੱਚ। ਸਰਪੰਚ ਦੀਆਂ 100 ਦਿਹਾੜੀਆਂ ਇਸ ਸਾਲ ਦੀਆਂ ਲੱਗੀਆਂ ਹੋਈਆਂ ਨੇ, 54 ਤੋਂ ਪਹਿਲਾਂ ਦੀਆਂ ਲੱਗੀਆਂ ਹੋਈਆਂ ਨੇ। ਸਰਪੰਚ ਸਾਹਿਬ ਕੀ ਕੰਮ ਕਰਦੇ ਨੇ? ਸਰਪੰਚ ਸਾਹਿਬ ਇੱਕ ਪ੍ਰਾਈਵੇਟ ਜਿਵੇਂ ਆਪਾਂ ਕਹਿੰਦੇ ਹਾਂ ਡੰਗਰ ਡਾਕਟਰ ਨੇ, ਅਤੇ ਡੰਗਰ ਡਾਕਟਰ ਨੇ ਉਹ ਫਿਰ ਇੱਥੇ ਨਰੇਗਾ 'ਚ ਵੀ ਜਾਂਦੇ ਨੇ, ਉਹ ਉੱਥੋਂ ਫਿਰ ਬੈਗ ਚੱਕ ਕੇ ਕੰਮ 'ਤੇ ਚਲੇ ਜਾਂਦੇ ਹੋਣੇ ਜਦੋਂ ਕਾਲ ਆ ਜਾਂਦੀ ਹੋਣੀ ਬਈ ਤੁਸੀਂ ਮੱਝ ਬਿਮਾਰ ਆ ਜਾਂ ਕੁਛ ਵੀ, ਉੱਧਰ ਵੀ ਲੰਘ ਜਾਂਦੇ ਹੋਣੇ? ਉਹੀ ਤਾਂ ਸਾਨੂੰ ਨਹੀਂ ਪਤਾ ਲੱਗ ਰਿਹਾ ਵੀ ਸਰਪੰਚ ਇੱਕ ਬੰਦਾ ਦੋ ਕੰਮ ਕਿਵੇਂ ਕਰ ਸਕਦਾ, ਇੱਕ ਬੰਦਾ ਦੋ ਕੰਮ ਕਿਵੇਂ ਕਰ ਸਕਦਾ। ਇਹਨਾਂ ਦਾ ਬੇਟਾ ਉਹ ਸਟੱਡੀ ਕਰ ਰਿਹਾ, ਸਟੱਡੀ ਕਰਦਾ ਵੀ ਉਹ ਮਨਰੇਗਾ 'ਚ ਚਲਾ ਜਾਂਦਾ। ਕਿੱਥੇ ਸਟੱਡੀ ਕਰ ਰਿਹਾ ਜੀ? ਉਹ ਪਟਿਆਲੇ ਜੀ, ਮਹਿੰਦਰਾ ਕਾਲਜ ਖਾਲਸਾ ਜਾਂ ਮਹਿੰਦਰਾ ਸਾਹਿਬ ਜੀ, ਅਤੇ ਨਰੇਗਾ 'ਚ ਵੀ ਉਹ ਆਉਂਦਾ, ਉਹ ਨਰੇਗਾ ਦੇ ਵਿੱਚ ਵੀ ਆ ਜਾਂਦੇ ਨੇ। ਪਰ ਇੱਕ ਚੀਜ਼ ਦੇਖੋ, ਕੰਮ ਕਰਨ ਸਾਨੂੰ ਉਹ ਚੀਜ਼ ਦਾ ਕੋਈ ਉਹ ਨਹੀਂ, ਪਰ ਸਾਡੇ ਪਿੰਡ ਦੇ ਵਿੱਚ ਹੋਰ ਬੜੇ ਮਜ਼ਦੂਰ ਗਰੀਬ ਲੋਕ ਹੈਗੇ ਨੇ। ਸਾਡੇ ਪਿੰਡ ਦੇ ਵਿੱਚ ਮਨਰੇਗਾ ਦਾ ਤਕਰੀਬਨ 300 ਕਾਰਡ ਬਣਿਆ ਹੋਇਆ, 300 ਕਾਰਡ ਦੇ ਵਿੱਚੋਂ ਆਹ RTI ਆ, ਤੁਸੀਂ ਦੇਖ ਲਓ ਇਹਦੇ ਵਿੱਚ ਕਿਸੇ ਬੰਦੇ ਦੀ 100 ਦਿਹਾੜੀ ਨਹੀਂ ਲੱਗੀ ਹੋਈ। ਦੇਖੋ ਇਹ ਸਾਰਾ ਰਿਕਾਰਡ ਜਿਹੜਾ ਮੈਨੂੰ ਮਤਲਬ ਪੰਚਾਇਤੀ ਤੋਂ ਮਿਲਿਆ, ਆਹ ਆ ਗਏ ਭੁਪਿੰਦਰ ਸਿੰਘ ਜੀ, 100 ਦਿਹਾੜੀ ਲੱਗੀ ਹੋਈ ਹੈ, ਇਹ ਸਰਪੰਚ ਸਾਹਿਬ ਦੀ ਹੈ ਸਾਡੇ ਜੀ। ਉਹ ਤੋਂ ਬਾਅਦ ਆ ਸਲਿੰਦਰ ਸਿੰਘ, ਇਹ ਜਿਹੜਾ ਬਿੱਕਰ ਮੁੰਡਾ ਮਨਰੇਗਾ ਦੇ ਵਿੱਚ ਹਾਜ਼ਰੀ ਲਾਉਂਦਾ, ਇਹ ਉਹਦੇ ਭਰਾ ਦੀਆਂ ਨੇ। ਆਹ ਦਰਸ਼ਨ ਸਿੰਘ ਜਿਹੜਾ ਬਿੱਕਰ ਮੁੰਡਾ ਮਨਰੇਗਾ ਦੇ ਵਿੱਚ ਹਾਜ਼ਰੀ ਲਾਉਂਦਾ, ਉਹਦੇ ਫਾਦਰ ਸਾਹਿਬ ਦੀਆਂ ਨੇ। ਭੀਮ ਸਿੰਘ ਇਹ ਬਿੱਕਰ ਜਿਹੜਾ ਮਨਰੇਗਾ 'ਚ ਹਾਜ਼ਰੀ ਲਾਉਂਦਾ, ਉਹਦੇ ਚਾਚਾ ਜੀ ਦੇ ਬੇਟੇ ਦੀਆਂ ਨੇ। ਉਹ ਤੋਂ ਬਾਅਦ ਹੋਰ ਇੱਕ 100 ਦਿਹਾੜੀਆਂ ਇਹ ਨੇ ਰਜਿੰਦਰ ਸਿੰਘ, ਇਹ ਕਰਿਆਨੇ ਦੀ ਸ਼ੋਪ ਕਰਦੇ ਨੇ, ਇਹ ਵੀ ਬਿੱਕਰ ਦੇ ਚਾਚਾ ਜੀ ਦੇ ਬੇਟੇ ਨੇ, ਇਹਨਾਂ ਦੀਆਂ ਵੀ 100 ਦਿਹਾੜੀਆਂ ਲੱਗੀਆਂ ਹੋਈਆਂ ਨੇ ਜੀ। ਹੁਣ ਸਾਨੂੰ ਇਹ ਨਹੀਂ ਸਮਝ ਆ ਰਹੀ ਵੀ ਦੇਖੋ ਜਿਹੜਾ ਮਨਰੇਗਾ ਇੱਕ ਆਮ ਲੋਕਾਂ ਦੇ ਲਈ ਬਣਿਆ, ਉਹਦਾ ਕਿਉਂ ਮਿਸਯੂਜ਼ ਹੋ ਰਿਹਾ? ਕਿਤੇ ਇਹ ਇਹਨਾਂ ਦੇ ਆਪਣੇ ਲਈ ਤਾਂ ਨਹੀਂ ਬਣਿਆ ਹੈਗਾ? ਅਸੀਂ ਇਹ ਗੱਲ ਕਹਿੰਦੇ ਜਿਹੜੇ ਲੋਕਾਂ ਨੂੰ 20 ਕਿਸੇ ਨੂੰ 19 ਦਿਨ ਕੰਮ ਮਿਲਿਆ, ਕਿਸੇ ਨੂੰ 41 ਦਿਨ, ਕਿਸੇ ਨੂੰ 23 ਦਿਨ ਕੰਮ ਮਿਲਿਆ, ਇਹਨਾਂ ਨੂੰ 100 ਦਿਨ ਕੰਮ ਮਿਲਣਾ ਚਾਹੀਦਾ ਸੀਗਾ। 100 ਦਿਨ ਕੰਮ ਮਿਲ ਕੇ ਘੱਟ ਤੋਂ ਘੱਟ ਇਹਨਾਂ ਦਾ ਘਰ ਦਾ ਗੁਜ਼ਾਰਾ ਹੁੰਦਾ, ਪਰ ਇਹਨਾਂ ਨੇ ਆਪਣੇ ਅਹੁਦੇ ਦਾ ਮਿਸਯੂਜ਼ ਕੀਤਾ। ਇਹਨਾਂ ਨੇ ਆਪਣੀਆਂ ਹੀ ਹਾਜ਼ਰੀਆਂ ਆਪੇ ਲਾਉਂਦੇ ਰਹੇ, ਜਦਕਿ ਸਰਪੰਚ 1 ਦਿਨ ਵੀ ਮਨਰੇਗਾ 'ਚ ਨਹੀਂ ਗਿਆ। ਬਿੱਕਰ ਦੇ ਫਾਦਰ ਇਹ 100 ਦਿਹਾੜੀਆਂ ਜਿਹੜੀਆਂ ਦਿਖਾ ਰਹੇ ਹੋ, ਇਹਨਾਂ ਦੇ ਕਾਰਡ ਪੁਰਾਣੇ ਚੱਲਦੇ ਹੋਣੇ? ਨਹੀਂ, ਇਹਨਾਂ ਦੇ ਕਾਰਡ ਵੀ ਹੁਣੇ ਬਣੇ ਨੇ, ਇੱਕ ਤੁਹਾਨੂੰ ਮੈਂ ਦੱਸਾਂ ਪੰਚਾਇਤ ਹੋਂਦ 'ਚ ਆਈ ਆ ਉਦੋਂ ਹੀ ਕਾਰਡ ਬਣੇ। ਦਰਸ਼ਨ ਸਿੰਘ ਜਿਹੜਾ ਹੈਗਾ ਪੰਚਾਇਤ ਮੈਂਬਰ ਹੈ, ਉਹਦੀਆਂ 32 ਦਿਹਾੜੀਆਂ ਲੱਗੀਆਂ ਹੋਈਆਂ ਨੇ, ਉਹ ਜਦੋਂ ਪੰਚਾਇਤ ਦੇ ਵਿੱਚ ਆਇਆ ਉਹਦਾ ਉਦੋਂ ਹੀ ਕਾਰਡ ਬਣਿਆ, ਅਤੇ ਉਹ ਤੋਂ ਬਾਅਦ ਗੁਰਸੇਵਕ ਸਿੰਘ ਹੈ, ਉਹਦੀਆਂ 20 ਦਿਹਾੜੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦਾ ਵੀ ਉਦੋਂ ਹੀ ਕਾਰਡ ਬਣਿਆ ਜਦੋਂ ਪੰਚਾਇਤ ਦੇ ਵਿੱਚ ਆਏ, ਉਹ ਵੀ ਪੰਚਾਇਤ ਮੈਂਬਰ ਦੇ ਵੱਲੋਂ ਜੀ, ਹਸਬੈਂਡ ਨੇ ਜੀ। ਹਾਂਜੀ, ਉਦੋਂ ਹੀ ਇਹਨਾਂ ਦੇ ਕਾਰਡ ਬਣੇ, ਉਦੋਂ ਹੀ ਇਹ ਜਿਹੜਾ ਮਨਰੇਗਾ 'ਚ ਜਿਹੜਾ ਕਾਗਜ਼ੀ ਤੌਰ 'ਤੇ ਕੰਮ ਕਰਨ ਲੱਗੇ। ਹਾਂ ਬਿਲਕੁਲ, ਜਦੋਂ ਇਹਨਾਂ ਦੇ ਕਾਰਡ ਬਣੇ, ਕਾਰਡ ਬਣੇ ਇਸ ਕਰਕੇ ਸੀਗੇ, ਇਹਨਾਂ ਨੇ ਕਿਹਾ ਵੀ ਹਾਂ ਜਿਹਦਾ ਲਾਠੀ ਉਹਦੀ ਮੈਸ, ਉਹ ਕੰਮ ਕਰਦਾ ਇਹਨਾਂ ਨੇ ਵੀ, ਹੁਣ ਲਾਠੀ ਦਾ ਆਪਣੇ ਕੋਲ ਆ, ਮੈਸ ਵੀ ਆਪਣੀ ਆ, ਹੁਣ ਮਨਰੇਗਾ ਤਾਂ ਇਹਨਾਂ ਨੇ ਆਪਣਾ ਹੀ ਸਮਝ ਲਿਆ। ਅਸੀਂ ਇਹ ਲੜਾਈ ਹੈ, ਇੱਕ ਸਿਸਟਮ ਨਾਲ ਲੜ ਰਹੇ ਹਾਂ, ਅਸੀਂ ਆਮ ਲੋਕਾਂ ਦੇ ਲਈ ਲੜ ਰਹੇ ਹਾਂ, ਮੇਰਾ ਸਰਪੰਚ ਨਾਲ ਜਾਂ ਮੇਰਾ ਪੰਚਾਇਤ ਨਾਲ ਜਾਂ ਕਿਸੇ ਨਾਲ ਵੀ ਕੋਈ ਨਿੱਜੀ ਰੌਲਾ ਨਹੀਂ ਹੈਗਾ ਜਾਂ ਕਿਸੇ ਪਾਰਟੀ ਨਾਲ, ਮੇਰੀ ਸਿਰਫ ਲੜਾਈ ਹੈ ਇੱਕ ਸਿਸਟਮ ਦੇ ਨਾਲ ਵੀ ਪਿੰਡ ਦੇ ਇੰਨੇ ਲੋਕ ਖੜੇ ਨੇ, ਇਹਨਾਂ ਨੂੰ ਕਿਉਂ ਨਹੀਂ ਕੰਮ ਮਿਲ ਰਿਹਾ? ਇੱਕ ਸ਼ੈੱਡਾਂ ਦਾ ਹੋਇਆ ਐਵੇਂ, ਜਦੋਂ RTA ਪਾਈ, RTA ਦੇ ਵਿੱਚ ਦੇਖਿਆ ਇੱਕ ਸ਼ੈੱਡ ਬਣੇ ਹੋਏ ਨੇ ਜਿਨ੍ਹਾਂ ਦੀ 60,000 ਤਕਰੀਬਨ 50-60,000 ਰੁਪਇਆ ਸਬਸਿਡੀ
ਗ੍ਰਾਮ ਸਭਾ ਨਾ ਬੁਲਾਉਣ ਕਰਕੇ ਇਜਲਾਸ ਬੁਲਾਇਆ ਹੀ ਨਹੀਂ ਕੋਈ ਕੋਈ ਗ੍ਰਾਮ ਸਭਾ ਦਾ ਇਜਲਾਸ ਨਹੀਂ ਬੁਲਾਇਆ ਅੱਜ ਤੱਕ ਜਦੋਂ ਦੀ ਸਾਡੀ ਪੰਚਾਇਤ ਬਣੀ ਹੈ 3 ਸਾਲ ਹੋਣ 'ਤੇ ਆ ਗਏ 3 ਸਾਲਾਂ ਦੇ ਵਿੱਚ ਇੱਕ ਇਜਲਾਸ ਬੁਲਾਇਆ ਸੀਗਾ ਉਹ ਵੀ ਪ੍ਰਾਇਮਰੀ ਸਕੂਲ ਦੇ ਵਿੱਚ ਸਿਰਫ ਇੱਕ ਉਹ ਤੋਂ ਬਾਅਦ ਕੋਈ ਇਜਲਾਸ ਨਹੀਂ ਬੁਲਾਇਆ ਜਦਕਿ ਹੁਣ ਆਪਣੇ ਸੀ ਐੱਮ ਸਾਹਿਬ ਨੇ ਵੀ ਅਨਾਊਂਸ ਕੀਤਾ ਜਿਹੜਾ ਪਲਾਟਾਂ ਦਾ ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਵੀ ਹਾਂ ਇਜਲਾਸ ਬੁਲਾ ਕੇ ਹੀ ਉਹ ਕਰੋ ਪਰ ਸਾਡੇ ਪਿੰਡ ਦੇ ਵਿੱਚ ਤਾਂ ਉਹ ਵੀ ਇਜਲਾਸ ਨਹੀਂ ਬੁਲਾਇਆ ਗਿਆ ਅਤੇ ਸਾਡੇ ਇੱਦਾਂ ਹੀ ਪਾਸ ਹੋ ਗਏ ਸ਼ੈੱਡ ਇੱਦਾਂ ਹੀ ਪਾਸ ਹੋ ਗਏ ਇੱਕ ਚੀਜ਼ ਮੈਂ ਹੋਰ ਦੱਸਣੀ ਚਾਹੁੰਦਾ ਜਿਹੜੇ ਸਰਪੰਚ ਸਾਹਿਬ ਨੇ ਆਪਣੇ ਇਹਨਾਂ ਨੇ ਜਿਹੜੇ ਉਹ ਪਲਾਟਾਂ ਦੇ ਫਾਰਮ ਭਰੇ ਉਹਨਾਂ ਦਾ 50-50 ਰੁਪਏ ਇਹਨਾਂ ਨੇ ਫਾਰਮ ਭਰਨ ਦੇ ਲੱਤੇ ਜੀ ਸਿਰਫ 50 ਰੁਪਏ ਉਹ ਫਾਰਮ ਭਰਨ ਦੇ ਲੱਤੇ ਜਦਕਿ ਉਹ ਫ੍ਰੀ ਹੈ ਬਿਲਕੁਲ ਕਾਰਨ ਕੀ ਇਹ ਸਿਰਫ ਲੁੱਟ ਕਰ ਰਹੇ ਨੇ ਆਪਣੇ ਘਰਾਂ ਨੂੰ ਪੈਸਾ ਖਿੱਚ ਰਹੇ ਨੇ ਜਿਹੜੇ ਸ਼ੈੱਡ ਸੀਗੇ ਸ਼ੈੱਡ ਪਾਸ ਹੋਏ ਨੇ ਸ਼ੈੱਡ ਬਣ ਗਏ ਹੋਣੇ ਤਿਆਰ ਹੋਣੇ ਬਣ ਕੇ ਉਹ ਤੁਸੀਂ ਜਾ ਕੇ ਦੇਖ ਸਕਦੇ ਹੋ ਸ਼ੈੱਡ ਸਾਡੇ ਹਿਸਾਬ ਨਾਲ ਤਾਂ ਕਿਤੇ ਨਹੀਂ ਬਣਿਆ ਹੈਗਾ ਜਦਕਿ ਸ਼ੈੱਡ ਬਣਨਗੇ ਵੀ ਕਿਉਂ ਇਹਨਾਂ ਦੇ ਕੋਲ ਕੋਈ ਮੱਝ ਨਾ ਗਾਂ ਮੱਝ ਗਾਂ ਹੋਊਗੀ ਤਾਂ ਹੀ ਸ਼ੈੱਡ ਬਣਨਗੇ ਇਹਨਾਂ ਨੇ ਤਾਂ ਉਹ ਸਿਰਫ ਜਿਹੜਾ ਪੈਸਾ ਇਹਨਾਂ ਨੇ ਆਪਣੇ ਨਿੱਜੀ ਹਿੱਤ ਦੇ ਲਈ ਯੂਜ਼ ਕੀਤਾ ਕੋਈ ਜ਼ਰੂਰਤਮੰਦ ਪਰਿਵਾਰ ਨਹੀਂ ਸੀ ਪਿੰਡ 'ਚ ਜਿਹਨੂੰ ਸ਼ੈੱਡ ਦੀ ਲੋੜ ਹੋਵੇ ਸਰਪੰਚ ਦਾ ਹੀ ਉਹਨਾਂ ਦੇ ਚਹੇਤਿਆਂ ਦੇ ਉਹ ਕਿਉਂ ਪਾਸ ਹੋਏ ਜਿਹੜੇ ਮੈਂਬਰ ਸੀਗੇ ਜਾਂ ਜਿਹੜੇ ਉਹਨਾਂ ਦੇ ਨਜ਼ਦੀਕ ਸੀਗੇ ਕੋਈ ਜ਼ਰੂਰਤਮੰਦ ਪਰਿਵਾਰ ਹੈ ਨਹੀਂ ਸਭ ਠੀਕ ਨੇ ਘਰਬਾਰ ਸਭ ਦੇ ਠੀਕ ਨੇ ਸਾਡੇ ਪਿੰਡ ਦੇ ਵਿੱਚ ਬਹੁਤ ਸਾਡੇ ਪਿੰਡ ਦੇ ਵਿੱਚ 2500 ਤਕਰੀਬਨ ਵੋਟ ਹੈ ਬਹੁਤ ਘਰ ਇਹੋ ਜਿਹੇ ਨੇ ਜਿਨ੍ਹਾਂ ਦੇ ਵਿਚਾਰਿਆਂ ਦੇ ਜਦੋਂ ਬਾਰਿਸ਼ ਹੁੰਦੀ ਹੈ ਜਾਂ ਫਿਰ ਧੁੱਪ ਇੰਨੀ ਪੈਂਦੀ ਆ ਉਹਨਾਂ ਦੇ ਪਸ਼ੂ ਨੇ ਜਿਹੜੇ ਬਾਹਰ ਖੜਦੇ ਨੇ ਬਾਹਰ ਖੜਦੇ ਨੇ ਬਾਰਿਸ਼ ਦੇ ਵਿੱਚ ਆਪਾਂ ਦੇਖਦੇ ਹੀ ਹਾਂ ਕਿੰਨਾ ਬੁਰਾ ਹਾਲ ਹੋ ਜਾਂਦਾ ਪਰ ਉਹਨਾਂ ਲਈ ਕੋਈ ਸ਼ੈੱਡ ਨਹੀਂ ਹੈਗਾ ਨਾ ਉਹ ਬਣਾ ਸਕਦੇ ਨੇ ਪਰ ਇਹਨਾਂ ਨੇ ਉਹ ਅਹੁਦਿਆਂ ਦਾ ਮਿਸਯੂਜ਼ ਕੀਤਾ ਇਹਨਾਂ ਨੇ ਆਪ ਉਹ ਸ਼ੈੱਡ ਬਣਾਏ ਜਦਕਿ ਬਿਲਕੁਲ ਸਰਾਸਰ ਗਲਤ ਹੈ ਤੁਸੀਂ ਉੱਚ ਅਧਿਕਾਰੀਆਂ ਤੱਕ ਪਹੁੰਚ ਕੀਤੀ ਇਸ ਬਾਰੇ ਜਿਹੜੀ ਮਨਰੇਗਾ ਦੇ ਵਿੱਚ ਸੀਗਾ ਮੈਂ ਇੱਕ ਇਹਨਾਂ ਦੇ ਲਈ ਦਰਖਾਸਤ ਦਿੱਤੀ ਹੈ ਆਪਣੇ ADC ਮੈਮ ਨੂੰ ਵੀ ਜੀ ਉਹ ਹਜੇ ਥੋੜ੍ਹੇ ਦਿਨ ਪਹਿਲਾਂ ਹੀ ਦਿੱਤੀ ਹੈ 2 ਕੁ ਦਿਨ ਹੀ ਹੋਏ ਆ ਤਕਰੀਬਨ 2-3 ਦਿਨ ਹਾਂਜੀ ਜੀ ਅਤੇ ਹੋਰ ਜਿਹੜੇ ਸਾਈਡਾਂ ਵਗੈਰਾ ਦੇ ਨੇ ਜਾਂ ਹੋਰ ਘਪਲੇ ਹੋ ਰਹੇ ਨੇ ਉਸ ਸੰਬੰਧੀ ਕਿਸੇ ਨੂੰ ਮਿਲੇ ਕੋਈ ਜਾਂਚ ਦੀ ਮੰਗ ਕੀਤੀ ਜਾਂਚ ਦੀ ਮੰਗ ਤਾਂ ਦੇਖੋ ਅਸੀਂ BDO ਸਾਹਿਬ ਨੂੰ ਵੀ ਮਿਲੇ ਹਾਂ BDO ਸਾਹਿਬ ਨੂੰ ਵੀ ਦੱਸਿਆ ਉਹ ਵੀ ਕਹਿੰਦੇ ਸਾਨੂੰ ਲਿਖ ਕੇ ਦੇ ਦਿਓ ਵੀ ਜਿਹੜੇ ਜਿਹੜੇ ਤੁਹਾਡੇ ਘਪਲੇ ਹੋਏ ਨੇ ਸਾਨੂੰ ਲਿਖ ਕੇ ਦੇ ਦਿਓ ਅਸੀਂ ਇਹ ਗੱਲ ਕਹਿੰਦੇ ਹਾਂ ਦੇਖੋ 3 ਸਾਲ ਨਿਕਲ ਗਏ 3 ਸਾਲਾਂ ਦੇ ਵਿੱਚ ਇਹਨਾਂ ਨੇ ਇੰਨੇ ਘਪਲੇ ਕੀਤੇ ਨੇ ਜੇ ਐਵੇਂ ਹੀ ਚੱਲਦਾ ਰਿਹਾ 2 ਸਾਲ ਅਸੀਂ ਐਵੇਂ ਹੀ ਫਿਰਦੇ ਰਹੇ ਤਾਂ 2 ਸਾਲਾਂ ਦੇ ਵਿੱਚ ਤਾਂ ਸਾਰੇ ਪਿੰਡ ਦਾ ਪੈਸਾ ਹੀ ਖਰਾਬ ਕਰ ਦੇਣਗੇ ਸਾਡਾ ਪੰਚੀ ਪੈਸੇ ਖਾਣ ਲਈ ਲਿੱਤੀ ਗਈ ਗਾਣਾ ਹੈ ਨਾ ਲੈ ਲਾ ਤੂੰ ਸਰਪੰਚੀ ਸਰਕਾਰੀ ਪੈਸਾ ਖਾਵਾਂਗੇ ਉਹ ਗੱਲ ਆ ਜਿਹੜੀ ਇੱਥੇ ਢੁਕਦੀ ਹੈ ਬਿਲਕੁਲ ਸਾਡੇ ਸਰਪੰਚ ਬੇਅੰਤ ਕੌਰ ਜੀ ਨੇ ਸਾਬਿਤ ਕਰਤਾ ਵੀ ਹਾਂ ਲੈ ਲਾ ਤੂੰ ਸਰਪੰਚੀ ਵੀ ਸਰਕਾਰੀ ਪੈਸਾ ਖਾਵਾਂਗੇ ਇਹ ਗੱਲ ਬਿਲਕੁਲ ਸਹੀ ਕੀਤੀ ਹੈ ਇਹ ਸਾਡੇ ਪਿੰਡ 'ਤੇ ਢੁਕਦੀ ਹੈ ਜੇ ਅੱਜ ਦੇਖਿਆ ਜਾਵੇ ਹੋਰ ਵੀ ਇੱਥੇ ਲੇਬਰ ਦੇ ਜਿਹੜੇ ਕੰਮ ਕਰਦੇ ਸੀਗੇ ਮਿਸਤਰੀ ਨੇ ਮਜ਼ਦੂਰ ਨੇ ਉਹਨਾਂ ਨਾਲ ਗੱਲ ਕਰਾਂਗੇ ਹਾਂਜੀ ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੈ ਜੀ ਕੀ ਨਾਮ ਹੈ ਜੀ ਕੇਸਰ ਸਿੰਘ ਹੈ ਜੀ ਕੇਸਰ ਸਿੰਘ ਜੀ ਕੀ ਹੋਇਆ ਤੁਹਾਡੇ ਨਾਲ ਤੁਸੀਂ ਕੀ ਕੰਮ ਕੀਤਾ ਸੀਗਾ ਅਤੇ ਸਰਪੰਚ ਦੇ ਖਿਲਾਫ਼ ਕਿਉਂ ਹੋ ਗਏ ਤੁਹਾਨੂੰ ਤਾਂ ਕੰਮ ਦਿੱਤਾ ਸਰਪੰਚ ਨੇ ਮੈਂ ਸ਼ੈੱਡ ਦਾ ਕੰਮ ਕੀਤਾ ਸੀਗਾ ਜੀ 2019 ਦੇ ਵਿੱਚ ਜੀ ਜੀ ਉਹ ਤੋਂ ਬਾਅਦ ਥੋੜ੍ਹੀ ਜਿਹੀ ਪੇਮੈਂਟ ਦੇ ਤੀ ਜੀ ਬਾਕੀ 40,000 ਰੁਪਈਆ ਮੇਰਾ ਰਹਿ ਗਿਆ ਜੀ ਅੱਛਾ ਫਿਰ ਆਉਂ ਤਾਂ ਉਂ ਜੇ ਕਰੀ ਗਿਆ ਜੀ ਫਿਰ ਮੈਂ ਥਾਣੇ 'ਚ ਅਰਜੀ ਦਿੱਤੀ ਉਹਦੇ ਜੀ ਉਹ 'ਤੇ ਵੀ ਅਮਲ ਕਰਿਆ ਜੀ ਇਹਨੇ ਕਹਿੰਦਾ ਮੈਂ ਦੇ ਦੂੰਗਾ ਪੈਸੇ ਜੀ ਫਿਰ ਮੈਂ ਲੇਬਰ ਕੋਰਟ ਲਾਇਆ ਜੀ ਕੇਸ ਲੇਬਰ ਕੋਰਟ 'ਚੋਂ ਕੇਸ ਜਿੱਤ ਗਿਆ ਜੀ ਮੈਂ ਉਹ ਵੀ ਫਿਰ 3 ਮਹੀਨੇ ਲੰਘ ਗਿਆ ਜੀ ਹੁਣ ਵੀ ਪੇਮੈਂਟ ਨਹੀਂ ਦਿੱਤੀ ਜੀ ਹੁਣ ਫਿਰ ਮੈਂ ਨਾਭੇ ਕਾਰਵਾਈ ਪਾਈ ਆ ਜੀ ਇਹਦੇ 'ਤੇ ਤੁਸੀਂ ਲੇਬਰ ਦਾ ਹੀ ਕੰਮ ਕਰਦੇ ਹੋ ਜਾਂ ਕੋਈ ਹੋਰ ਵੀ ਕੰਮ ਕਰਦੇ ਹੋ ਨਾ ਮਿਸਤਰੀ ਦਾ ਹੀ ਕਰਦੇ ਮਿਸਤਰੀ ਦਾ ਹੀ ਕਰਦੇ ਹੋ ਅਤੇ ਫਿਰ ਤੁਹਾਡਾ 40,000 ਰੁਪਈਆ ਤੁਹਾਡਾ ਤਾਂ ਕੇਸਾਂ 'ਚ ਬਹੁਤ ਲੱਗ ਜਾਣਾ ਹੈ ਪ੍ਰਸ਼ਾਸਨਿਕ ਅਧਿਕਾਰੀ ਨੇ ਜਿਹੜੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਇਸ ਸੰਬੰਧੀ ਵੀ ਗਰੀਬ ਬੰਦਾ ਹੈ BDO ਸਾਹਿਬ ਕੋਲ ਵੀ ਗਿਆ ਸੀ ਉਹਨਾਂ ਨੇ ਵੀ ਕੋਈ ਗੱਲ ਕਰੀ ਮੈਂ ਬ੍ਰਹਮਿੰਦਰ ਦੇ PO ਕੋਲ ਵੀ ਗਿਆ ਜੀ ਖਾਨ ਕੋਲ ਉਹ ਕਹਿੰਦਾ ਮੇਰੇ ਵਾਸਤੇ ਦਾ ਰੋਗ ਹੈ ਹੀ ਨਹੀਂ ਜੀ ਜੀ ਕਹਿੰਦਾ ਵੀ ਤੁਸੀਂ ਆਪਸ ਮੈਂ ਨਿਬੇੜੋ ਜਿਵੇਂ ਨਿਬੇੜਨੇ ਜੀ ਅਤੇ ਕੀ ਕਹਿ ਰਿਹਾ ਸਰਪੰਚ ਹੁਣ ਸਰਪੰਚ ਹੁਣ ਵੀ ਨਹੀਂ ਮਿਲਦਾ ਜੀ ਕੋਰਟ 'ਚ ਵੀ ਨਹੀਂ ਪੇਸ਼ ਹੋਇਆ ਜੀ ਇਹ ਨਾ ਜੀ ਸੋ ਇਹ ਤੁਸੀਂ ਦੇਖ ਰਹੇ ਹੋ ਇਹ ਹਾਲਾਤ ਨੇ ਪਿੰਡ ਦੰਦਰਾਲਾ ਖਰੌੜ ਦੇ ਅਤੇ ਹੋਰ ਵੀ ਪੰਚਾਇਤ ਮੈਂਬਰ ਨੇ ਬਾਈ ਜੀ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਜਸਪਾਲ ਸਿੰਘ ਜੀ ਪੰਚਾਇਤ ਮੈਂਬਰ ਜਸਪਾਲ ਸਿੰਘ ਜੀ ਕੀ ਹੋ ਰਿਹਾ ਤੁਹਾਡੇ ਪਿੰਡ ਦੇ ਵਿੱਚ ਕਾਫੀ ਆਰੋਪ ਲੱਗ ਰਹੇ ਨੇ ਪੰਚਾਇਤ ਮੈਂਬਰ ਹੋ ਤੁਸੀਂ ਕੁਝ ਵੀ ਸਹੀ ਨਹੀਂ ਹੋ ਰਿਹਾ ਜੀ ਜੀ ਕੁਝ ਵੀ ਸਹੀ ਨਹੀਂ ਹੋ ਰਿਹਾ ਚਾਹੇ ਮਨਰੇਗਾ ਲੈ ਲਓ ਚਾਹੇ ਪੰਚਾਇਤੀ ਕੰਮ ਲੈ ਲਓ ਕੁਝ ਵੀ ਸਹੀ ਨਹੀਂ ਹੋ ਰਿਹਾ ਮਿਸਤਰੀਆਂ ਦੇ ਵੀ ਪੈਸੇ ਰਹਿੰਦੇ ਨੇ ਜੀ ਜੋ ਵੀ ਦਿਹਾੜੀਦਾਰ ਨੇ ਮਨਰੇਗਾ 'ਚ ਕੰਮ ਕਰਿਆ ਮੁੰਡਾ ਖੜਾ ਜੀ ਇੱਕ ਇਹਦੀਆਂ ਵੀ ਦਿਹਾੜੀਆਂ ਨਹੀਂ ਪਈਆਂ ਹੋਈਆਂ ਅਤੇ ਜੋ ਸਰਪੰਚ ਹੈ ਜੋ ਕੰਮ ਕਰਦੇ ਨੇ ਨਰੇਗਾ ਦੇ ਉਹਨਾਂ ਦੇ 100-100 ਦਿਨ ਨੇ ਜੀ ਪੂਰੇ ਸਰਪੰਚ ਆਪ ਜਾਂਦਾ ਮਨਰੇਗਾ 'ਚ ਜਾਂ ਉਹਦੇ ਪਰਿਵਾਰਕ ਮੈਂਬਰ ਕਹਿੰਦੇ ਨੇ ਮੁੰਡਾ ਤਾਂ ਉਹਦਾ ਪੜ੍ਹਾਈ ਕਰ ਰਿਹਾ ਹੈ ਉਹ ਆਉਂਦਾ ਮਨਰੇਗਾ 'ਚ ਨਾ ਸਰਪੰਚ ਨਹੀਂ ਜਾਂਦੀ ਹੈ ਜੀ ਨਾ ਸਰਪੰਚ ਜਾਂਦਾ ਨਾ ਮੁੰਡਾ ਜਾਂਦਾ ਜੀ ਜਿਨ੍ਹਾਂ ਦੇ 100 ਦਿਨ ਲੱਗੇ ਉਹਨੇ ਕੋਈ ਨਹੀਂ ਜਾਂਦਾ ਜੀ ਹਾਂਜੀ ਸਰ ਇੱਕ ਨਾ ਦੰਦਰਾਲਾ ਖਰੌੜ ਪਿੰਡ ਆ ਉੱਥੋਂ ਇੱਕ ਮਸਲਾ ਸਾਹਮਣੇ ਆਇਆ ਹੈ ਪਿੰਡ ਦੇ ਕੁਝ ਮੈਂਬਰ ਨੇ ਉਹਨਾਂ ਨੇ ਆਰਜ਼ੀ ਪਾਈ ਸੀਗੀ ਵੀ ਕੁਝ ਘਪਲੇ ਸਾਹਮਣੇ ਆ ਰਹੇ ਨੇ ਇੱਕ ਤਾਂ ਮਨਰੇਗਾ 'ਚ ਜੋ ਸ਼ੈੱਡ ਸੀਗੇ ਲੋਕਾਂ ਨੂੰ ਅਲਾਟ ਕੀਤੇ ਸੀਗੇ ਉਹਨਾਂ ਕੋਲ ਕੋਈ ਡੰਗਰੇ ਨਹੀਂ ਹੈਗਾ ਸ਼ੈੱਡ ਬਣੇ ਵੀ ਨਹੀਂ ਤੁਹਾਡੇ ਕੋਈ
उस खैरमैन के दफ्तर के मुलाजम एस पी साहब मार कर दी गई है। इस संबंधी असं बयान लवेंगे। असी पिंड दंदराला खरौड़ विच खड़े हाँ। जो पंचायती विवाद है इत्थे पंचायत ते काफ़ी आरोप लग रहे हैं। उस संबंध में जो मनरेगा का इत्थे काम कार देखते हैं, हाजरियां लगाते हैं, बिकर सिंह उहदे कोल पहुंचे हाँ, उन्हों का की कहना जो आरोप लगाए जा रहे हैं कि मनरेगा च हाजरियां गलत लग रही ने या ज़्यादा लग रही ने, सरपंच के परिवार दी लग रही ने, होर कुछ हितों दी लग रही ने। बिकर सिंह ने साडे नाल गल करांगे। हाँ जी बिकर जी, वाहिगुरू जी का खालसा, वाहिगुरू जी की फतेह। बिकर सिंह जी की कहेंगे, थोड़े ते आरोप लगाए जा रहे हैं कुछ पिंड के बंदे वालों भी जिहड़ियां मनरेगा च हाजरियां ने गलत लग रही ने, सरपंच के परिवार दियां 100-100 हाजरियां पूरियां हो गई, तीन मैंबर ने तिना के कार्ड बने हुए ने, तो की कहेंगे वो बारे, थोड़े ते इदां दे आरोप लगाए जा रहे हैं कि हाजरियां सही नहीं लग रही। सर पहला ना एक दूजे कार्डा से साल पहला काम करते सी, हरेक किसी का कार्ड लैके आ जाता सी, आपां दी हाजरी ला दिंदे सी। ਪਹਿਲਾਂ ਜਿਹੜਾ ਸਿਸਟਮ ਸੀਗਾ ਇੱਕ ਦੂਜੇ ਦੇ ਕਾਰਡਾਂ ਤੇ ਕੰਮ ਕਰ ਸਕਦੇ ਸੀਗੇ, ਹੁਣ ਕਿੰਨੇ ਟਾਈਮ ਤੋਂ ਬੰਦ ਹੋ ਗਿਆ ਇਹ ਸਿਸਟਮ? 2 ਮਹੀਨੇ ਤੋਂ ਬੰਦ ਕਰਤਾ ਜੀ। 2 ਮਹੀਨੇ ਤੋਂ ਕਿਸੇ ਦੇ ਕਾਰਡ ਤੇ ਕੋਈ ਕੰਮ ਨਹੀਂ ਕਰ ਸਕਦਾ? ਨਹੀਂ ਨਹੀਂ ਕੋਈ ਕੰਮ ਕਰਦਾ, ਉਦੋਂ ਤੋਂ ਇਹ ਬੰਦ ਆ ਸਾਰਾ ਸਿਸਟਮ। ਤੇ ਇੱਕ ਜਿਹੜਾ ਕਿਹਾ ਜਾ ਰਿਹਾ ਵੀ ਸਰਪੰਚ ਤੇ ਸਰਪੰਚ ਦਾ ਬੇਟਾ ਹੈ ਜਾਂ ਸਰਪੰਚ ਦੀ ਖੁਦ ਸਰਪੰਚ ਦੇ ਘਰ ਵਾਲਾ ਹੈ ਜਿਹੜਾ, ਉਹ ਕਦੇ ਮਨਰੇਗਾ 'ਚ ਨਹੀਂ ਗਏ, ਉਹਨਾਂ 'ਤੇ ਵੀ ਆਰੋਪ ਲੱਗ ਰਹੇ ਨੇ, ਉਹਦੇ ਬਾਰੇ ਕੀ ਕਹਿੰਦੇ? ਸਰ ਉਹਨਾਂ ਦਾ ਕਾਰਡ ਵੀ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਾਲ ਪਹਿਲਾਂ ਕਿਉਂ ਹੀ ਲੈ ਕੇ ਆਇਆ ਸੀ ਕਾਰਡ, ਕੰਮ ਕਰੇ ਹੋਏ ਨੇ, ਦੋ ਬੰਦੇ ਨੇ ਕੰਮ ਕਰਿਆ ਹੋਈ ਉਹਨਾਂ ਦੇ ਉੱਪਰ, ਹੋਰ ਕਿਸੇ ਬੰਦੇ? ਹਾਂ ਹੋਰ ਕਿਸੇ ਬੰਦੇ ਨੇ ਕੰਮ ਕਰਿਆ ਹੋਇਆ। ਠੀਕ ਹੈ, ਅਤੇ ਇਹ ਵੀ ਕਹਿ ਰਹੇ ਨੇ ਕਿ ਹੋਰ ਕਿਸੇ ਦੀਆਂ ਇੰਨੀਆਂ ਹਾਜ਼ਰੀਆਂ ਕਿਉਂ ਨਹੀਂ ਪੂਰੀਆਂ ਹੋਈਆਂ? ਜਿਹੜੇ ਆਰੋਪੀ ਨੇ ਤੁਹਾਡੇ 'ਤੇ ਆਰੋਪ ਲਗਾ ਰਹੇ ਨੇ, ਉਹ ਕਹਿ ਰਹੇ ਨੇ ਕਿ ਹੋਰ ਦੀਆਂ ਹਾਜ਼ਰੀਆਂ ਕਿਉਂ ਨਹੀਂ ਪੂਰੀਆਂ ਹੋਈਆਂ, ਸਰਪੰਚ ਦੀਆਂ ਜਾਂ ਉਹਨਾਂ ਦੇ ਚਹੇਤਿਆਂ ਦੀਆਂ ਕਿਉਂ ਪੂਰੀਆਂ ਹੋਈਆਂ? ਸਰ ਦੇਖੋ, ਜਿਹੜਾ ਕੰਮ 'ਤੇ ਆਊਗਾ ਉਹਦੀ ਹਾਜ਼ਰੀ ਲੱਗੂਗੀ, ਠੀਕ ਹੈ ਜੀ, ਅਤੇ ਜਿਹੜਾ ਨਹੀਂ ਆਇਆ ਹੁਣ ਅਸੀਂ ਘਰ ਤੋਂ ਲਿਆ ਕੇ ਆਉਣ ਨਹੀਂ ਲੱਗੇ, ਜਿਹੜਾ ਪ੍ਰੋਪਰ ਆ ਰਿਹਾ ਠੀਕ ਆ। ਕਈ ਵਾਰ ਮੈਨੂੰ ਬੂਟੇ ਲਾਉਣੇ ਪੈਂਦੇ ਨੇ, ਬੂਟੇ ਪਿੰਡ ਦੇ ਵਿੱਚ ਬੂਟੇ ਕਾਫੀ ਲਾਏ ਹੋਏ ਨੇ ਮੈਨੇ, ਤਾਂ ਮੈਨੂੰ ਕਈ ਵਾਰ ਉਹਨਾਂ ਨੂੰ ਮਤਲਬ ਬੰਦੇ ਲੇਡੀ ਜਿਵੇਂ ਟੋਆ ਨਹੀਂ ਪੜ ਸਕਦੀ, ਬੰਦੇ ਟੋਆ ਪੜ ਸਕਦੇ ਨੇ, ਮੈਂ ਬੰਦੇ ਨੂੰ ਲਾ ਕੇ ਰੱਖਦਾ। ਠੀਕ ਹੈ, ਉਹ ਇਸ ਕਰਕੇ ਉਹ ਪੂਰੀਆਂ ਨੇ। ਸੋ ਇੱਕ ਸਾਈਡਾਂ ਦਾ ਵਿਵਾਦ ਵੀ ਚੱਲ ਰਿਹਾ ਹੈ, ਕੋਈ ਸਾਈਡਾਂ ਸੂਡਾਂ ਦੇ ਪੈਸੇ ਆਏ ਨੇ, ਕਹਿ ਰਹੇ ਨੇ ਸਾਈਡ ਨਹੀਂ ਬਣਾਏ, ਪੈਸੇ ਲੈ ਕੇ ਖਾ ਗਏ, ਉਹ ਕੀ ਚੱਕਰ ਆ? ਕਿਉਂਕਿ ਸਾਈਡਾਂ ਦੇ ਜਿਹੜੇ ਪੈਸੇ ਨੇ ਉਹ ਕਿਸ਼ਤਾਂ 'ਚ ਆਉਂਦੇ ਨੇ, 3 ਕਿਸ਼ਤਾਂ ਆਉਂਦੀਆਂ ਨੇ, ਕਿੰਨੇ ਪੈਸੇ ਆਏ ਨੇ, ਇਹ ਵਿਵਾਦ ਕੀ ਚੱਲ ਰਿਹਾ ਹੈ? ਸਰ ਪਤਾ ਕੀ ਚੱਕਰ ਆ, ਪਹਿਲਾਂ 11,000 ਰੁਪਈਆ ਪਾਇਆ ਜੀ ਉਹਨਾਂ ਨੇ ਲੇਬਰ ਦਾ ਜੀ, ਅਤੇ ਉਹਦੇ ਬਾਅਦ ਕੋਈ ਪੈਸਾ ਨਹੀਂ ਪਾਇਆ ਜੀ ਉਹਨਾਂ ਨੇ। ਬਿਕਰ ਸਿੰਘ ਇਹਨਾਂ ਦਾ ਕਹਿਣਾ ਹੈ ਕਿ ਕੋਈ ਘਰ 'ਚ ਦਿੱਕਤ ਆਈ, ਕੋਈ ਪੇਸ਼ੈਂਟ ਸੀਗਾ, ਬਿਮਾਰ ਸੀਗਾ, ਜਿਹਦੇ ਕਾਰਨ ਪੈਸੇ ਉੱਧਰ ਖਰਚ ਹੋ ਗਏ ਅਤੇ ਸੈੱਡ ਬਣ ਨਹੀਂ ਸਕਿਆ, ਪਰ ਸੈੱਡ ਦਾ ਜਿਹੜਾ ਕਿੰਨਾ, 7,000 ਆਇਆ ਸੀਗਾ? 11,000 ਆਇਆ ਸੀਗਾ, ਅਤੇ 11,000 ਤੋਂ ਬਾਅਦ ਇੱਕ ਵੀ ਰੁਪਈਆ ਨਹੀਂ ਆਇਆ। ਜਿਹੜੀ ਤਿਆਰੀ ਹੈ ਇਹਨਾਂ ਨੇ ਪੂਰੀ ਕਰ ਰੱਖੀ ਸੀਗੀ ਸੈੱਡ ਬਣਾਉਣ ਦੀ, ਕੁਦਰਤ ਦੀ ਕਰੋਪੀ ਹੈ ਜਿਹੜੀ ਉਹ ਹੋਈ ਆ, ਉੱਦਾਂ ਕੋਈ ਨਹੀਂ ਪਤਾ ਹੁੰਦਾ ਕਦ ਕਿਹਦੇ 'ਤੇ ਆ ਜਾਵੇ। ਅਤੇ ਇਹਨਾਂ ਦਾ ਕਹਿਣਾ ਹੈ ਕਿ ਘਰ 'ਚ ਕੋਈ ਮੈਂਬਰ ਹੈ ਜਿਹੜਾ ਉਹ ਬਿਮਾਰ ਹੋ ਗਿਆ, ਉਸ 'ਤੇ ਪੈਸੇ ਲੱਗ ਗਏ, ਤਾਂ ਕਰਕੇ ਦਿੱਕਤ ਆਈ ਆ। ਗਰੀਬ ਪਰਿਵਾਰ ਆ ਇਹ, ਤੁਹਾਨੂੰ ਦਿਖਾ ਰਿਹਾ ਤਸਵੀਰਾਂ, ਗਰੀਬ ਪਰਿਵਾਰ ਹੈ, ਬਿਲਕੁਲ ਘਰ ਦੇ ਹਾਲਾਤ ਨੇ ਜਿਹੜੇ ਬਿਲਕੁਲ ਗਰੀਬ ਨੇ, ਪਰ ਪਿੰਡ ਦੇ ਲੋਕਾਂ ਵੱਲੋਂ ਇੱਦਾਂ ਦੇ ਆਰੋਪ ਲਗਾਏ ਜਾਂਦੇ ਨੇ, ਸਰਪੰਚ 'ਤੇ ਵੀ ਲਗਾਏ ਗਏ ਨੇ। ਅੱਗੇ ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ ਕਿ ਕਾਰਨ ਨੇ ਕਿਉਂ ਆਰੋਪ ਲਗਾਏ ਜਾ ਰਹੇ ਨੇ। ਜ਼ਿਆਦਾਤਰ ਪਿੰਡਾਂ 'ਚ ਕਿਹਾ ਜਾ ਰਿਹਾ ਕਿ ਪਾਰਟੀਬਾਜ਼ੀ ਦੇ ਕਾਰਨ ਆਰੋਪ ਲੱਗਦੇ ਨੇ, ਪਰ ਹੁਣ ਅਸੀਂ ਜਿਹੜਾ ਹੈਗਾ ਇਹ ਤੁਹਾਨੂੰ ਸਰਪੰਚ ਸਾਹਿਬ ਨਾਲ ਗੱਲ ਕਰਾਵਾਂਗੇ, ਉਹ ਉਹਨਾਂ ਦਾ ਕੀ ਕਹਿਣਾ ਇਸ ਵਿਸ਼ੇ 'ਤੇ। ਅਸੀਂ ਪਿੰਡ ਦੰਦਰਾਲਾ ਖਰੌੜ ਜੋ ਪੰਚਾਇਤ 'ਤੇ ਆਰੋਪ ਲੱਗ ਰਹੇ ਨੇ ਉਸ ਮਸਲੇ 'ਚ ਤਕਰੀਬਨ 3 ਦਿਨਾਂ ਤੋਂ ਜਿਹੜੇ ਇੱਥੋਂ ਦੇ ਸਰਪੰਚ ਨੇ ਉਹਨਾਂ ਦੇ ਪਤੀ ਭੁਪਿੰਦਰ ਸਿੰਘ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਉਹਨਾਂ ਦੀ ਭੁਪਿੰਦਰ ਸਿੰਘ ਦੀ ਮਿਸਿਜ਼ ਸਰਪੰਚ ਆ, ਉਹ ਕੈਮਰੇ ਅੱਗੇ ਕੁਝ ਬੋਲਣ ਤੋਂ ਇਨਕਾਰ ਕਰ ਰਹੇ ਨੇ, ਇਸ ਲਈ ਭੁਪਿੰਦਰ ਸਿੰਘ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਿੰਡ ਦੇ ਕੁਝ ਲੋਕਾਂ ਵੱਲੋਂ ਅਤੇ ਕੁਝ ਪੰਚਾਇਤ ਮੈਂਬਰਾਂ ਵੱਲੋਂ ਘਪਲਾ ਕਰਨ ਦੇ ਆਰੋਪ ਨੇ ਜਿਹੜੇ ਸਰਪੰਚ 'ਤੇ ਲੱਗ ਰਹੇ ਨੇ। ਸੋ ਭੁਪਿੰਦਰ ਸਿੰਘ ਦੇ 3 ਦਿਨ ਹੋ ਗਏ ਘਰ ਫਿਰਦੇ ਆ, ਭੁਪਿੰਦਰ ਸਿੰਘ ਮਿਲਦਾ ਨਹੀਂ, ਕਿਤੇ ਕੰਮ ਲਈ ਬਾਹਰ ਚਲੇ ਜਾਂਦੇ ਨੇ। ਸੋ ਅੱਜ ਉਹਨਾਂ ਦੇ ਘਰ ਗਏ ਹਾਂ ਅਤੇ ਉਹਨਾਂ ਦਾ ਨੰਬਰ ਲੈ ਕੇ ਆਏ ਹਾਂ, ਫੋਨ 'ਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਜੋ ਆਰੋਪ ਨੇ ਭੁਪਿੰਦਰ ਸਿੰਘ 'ਤੇ ਲੱਗ ਰਹੇ ਨੇ ਉਹ ਕਿੰਨੇ ਕੁ ਸਹੀ ਨੇ, ਕਿੰਨੇ ਗਲਤ ਨੇ, ਉਹਨਾਂ ਦਾ ਕੀ ਕਹਿਣਾ ਹੈ, ਫੋਨ ਕਰਦੇ ਹਾਂ ਉਹਨਾਂ ਨੂੰ, ਜੇ ਫੋਨ ਰਿਸੀਵ ਕੀਤਾ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਭੁਪਿੰਦਰ ਸਿੰਘ ਦੰਦਰਾਲਾ ਖਰੌੜ ਇਹਨਾਂ ਦੇ ਮਿਸਿਜ ਨੇ ਜਿਹੜੇ ਇੱਥੇ ਪਿੰਡ ਦੇ ਵਿੱਚ ਸਰਪੰਚ ਨੇ, ਉਹਨਾਂ ਨਾਲ ਗੱਲ ਕਰਾਂਗੇ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ, ਭੁਪਿੰਦਰ ਸਿੰਘ ਜੀ ਬੋਲ ਰਹੇ ਹੋ ਜੀ? ਮਨਵਿੰਦਰ ਸਿੰਘ ਟਿਵਾਣਾ ਬੋਲ ਰਿਹਾ ਜੀ, ਪੱਤਰਕਾਰ ਪੰਜਾਬੀ ਲੋਕ ਚੈਨਲ ਤੋਂ।
ठीक ठाक वीर जी, होर वधिया जी। फोन रिकॉर्डिंग ते है जी, थोड़े ते पिंड दी पंचायत वालों आरोप लगाए जा रहे ने कि जेड़े सरपंच ने जां कुछ मैं बंदियां ने रल के उन्हां नाल पंचायत दा जेड़ा पैसा है उहदे च घपले कीते जा रहे ने, ये किन्ने के सही ने जी, इहदे बारे तुसीं की कहेंगे हो? हाँ जी बिल्कुल गलत ने, झूठे इल्जाम ने जी। ਉਹਨਾਂ ਵੱਲੋਂ ਆਰ ਟੀ ਆਈ ਪਾ ਕੇ ਉਹ ਕਢਵਾਇਆ ਗਿਆ ਜੀ ਸਾਰਾ ਸਰਕਲ, ਉਸ ਨੂੰ ਕਿਵੇਂ ਦੇਖਦੇ ਹੋ ਜੀ? ਉਹਦੇ ਚ ਕੁਝ ਨਹੀਂ ਹੈਗਾ, ਸਹੀ ਆਰ ਟੀ ਆਈ ਸਹੀ ਹੈ ਜੀ। ਹਾਂਜੀ ਹਾਂਜੀ। ਤੇ ਸਾਈਡਾਂ ਦੇ ਪੈਸੇ ਕਿਹਾ ਜਾ ਰਿਹਾ ਹੈ, ਜਿਹੜੇ ਸੈੱਡ ਬਣਨੇ ਸੀਗੇ ਜਿਨ੍ਹਾਂ ਦੇ ਸੈੱਡ ਪਾਸ ਹੋਏ ਨੇ, ਤੁਹਾਡੇ 'ਤੇ ਵੀ ਆਰੋਪ ਲਗਾਏ ਜਾ ਰਹੇ ਨੇ ਕਿ ਤੁਹਾਡੇ ਕੋਲ ਕੋਈ ਡੰਗਰ ਨਹੀਂ ਹੈਗਾ, ਤੁਸੀਂ ਸੈੱਡ ਬਣਾ ਰਹੇ ਹੋ, ਜਾਂ ਮੁੰਡਾ ਵਿਕਰ ਹੈ ਜੋ ਮਨਰੇਗਾ ਦੀਆਂ ਹਾਜ਼ਰੀਆਂ ਲਵਾਉਂਦਾ, ਉਹਦੇ ਕੋਲ ਕੋਈ ਡੰਗਰ ਨਹੀਂ, ਸੈੱਡ ਬਣੇ ਵੀ ਨਹੀਂ, 11,000 ਰੁਪਇਆ ਆਇਆ ਬਾਜੀ, ਉਹ ਔਨਲਾਈਨ ਜਿਹੜਾ ਰਿਕਾਰਡ ਆ ਉਹ ਉਹਨਾਂ ਕੋਲ ਹੈਗਾ ਏ। ਮਨਰੇਗਾ ਚ ਕਹਿ ਰਹੇ ਨੇ ਜੀ ਕਿ ਤੁਹਾਡਾ ਕੋਈ ਸਾਰੇ ਪਰਿਵਾਰ ਦੀਆਂ 100-100 ਹਾਜ਼ਰੀਆਂ ਲੱਗੀਆਂ ਨੇ, ਹੋਰ ਕਿਸੇ ਦੀਆਂ ਨੀ ਲੱਗੀਆਂ, ਜਾਂ ਕੁਝ ਜਿਹੜੇ ਚਹੇਤੇ ਨੇ ਵਿਕਰ ਦੇ ਪਰਿਵਾਰ ਦੇ ਕੋਈ ਨਜ਼ਦੀਕੀ ਨੇ ਉਹਨਾਂ ਤੇ ਆਰੋਪ ਲੱਗ ਰਹੇ ਨੇ ਕਿ ਉਹਨਾਂ ਦੀਆਂ ਜਿਹੜੀਆਂ ਹਾਜ਼ਰੀਆਂ ਨੇ 100-100 ਲੱਗੀਆਂ ਨੇ, ਇਸ ਬਾਰੇ ਕੁਝ ਦੱਸੇਂਗੇ ਜੀ? ਤੁਸੀਂ ਖੁਦ ਮਨਰੇਗਾ ਚ ਕੰਮ ਕਰਦੇ ਹੋ ਜੀ, ਜਾਂ ਸਰਪੰਚਨੀ ਸਾਹਿਬ ਦਾ ਜ਼ਿਕਰ ਕੀਤਾ ਗਿਆ ਤੁਹਾਡੇ ਬੇਟੇ ਦਾ, ਕਹਿੰਦੇ ਕੋਈ ਮਨਰੇਗਾ ਚ ਜਾਂਦਾ ਹੀ ਨਹੀਂ, ਦਿਹਾੜੀਆਂ ਲੱਗਦੀਆਂ ਨੇ, ਉਹ ਕੀ ਕਾਰਨ ਹੈ ਜੀ? ਅਸੀਂ ਖੁਦ ਵੀ ਕੰਮ ਕਰਦੇ ਹਾਂ ਜੀ, ਜਾਂ ਫਿਰ ਅਸੀਂ ਕੋਈ ਨਾ ਕੋਈ ਬੰਦਾ ਆਪਣੀ ਥਾਂ ਤੇ ਭੇਜਦੇ ਹਾਂ ਜਦੋਂ ਨਹੀਂ ਟਾਈਮ ਹੁੰਦਾ ਸਾਡੇ ਕੋਲ। ਜੀ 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 ਠੀਕ ਹੈ ਜੀ। ਤੇ ਇੱਕ ਕੁਰਸੀਆਂ ਦਾ ਚੱਕਰ ਪੈ ਰਿਹਾ ਜੀ, ਪਹਿਲਾਂ ਵੀ ਕੁਰਸੀਆਂ ਦਾ ਇਹਨਾਂ ਨੇ ਚੱਕਰ ਪਾਇਆ ਸੀਗਾ ਵੀ 72,000 ਰੁਪਇਆ ਕੁਰਸੀਆਂ ਦਾ ਸੀਗਾ, 2 ਸਾਲ ਬਾਅਦ 8 ਕੁਰਸੀਆਂ ਆਈਆਂ ਨੇ, ਇਦਾਂ ਕੁਝ ਕਹਿ ਰਹੇ ਨੇ। ਉਹ ਜੀ ਉਹਦਾ ਸਾਡੀ ਪੰਚਾਇਤ ਦੀ ਮਰਜ਼ੀ ਆ ਜੀ, ਸਾਡੇ ਕੋਲ ਜਦੋਂ ਚੀਜ਼ ਅਸੀਂ ਲੈ ਲਈ ਪਈਆ ਸਾਡੇ ਕੋਲ, ਅਸੀਂ ਜਦੋਂ ਮਰਜ਼ੀ ਲਈ ਉਹਨੂੰ। ਠੀਕ ਹੈ ਜੀ। ਉਹ ਇਹ ਤਾਂ ਦੂਜੇ ਬੰਦਿਆਂ ਦਾ ਕੋਈ ਰੋਲ ਨਹੀਂ ਉਹਦੇ 'ਚ, ਵੀ ਪੰਚਾਇਤ ਨੇ ਕਦੋਂ ਕੀ ਕੰਮ ਕਰਨਾ। ਜੀ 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 ਜਾਣ ਬੁੱਝ ਕੇ ਸਾਨੂੰ ਪ੍ਰਦਾਨ ਕਰਦੇ ਨੇ ਇਹ। ਤੁਸੀਂ ਹੋਰ ਕੁਝ ਕਹਿਣਾ ਚਾਹੁੰਦੇ ਹੋ ਜੀ ਸਾਡੇ ਚੈਨਲ ਦੇ ਮਾਧਿਅਮ ਰਾਹੀਂ? ਨਹੀਂ ਜੀ ਕੁਝ ਨਹੀਂ ਕਹਿਣਾ ਚਾਹੁੰਦੇ, ਕਹਿਣਾ ਤਾਂ ਇਹੀ ਹੈ ਵੀ ਕੁਝ ਗਲਤ ਬੰਦੇ ਨੇ ਪਿੰਡ ਦੇ, ਪਿੰਡ ਦਾ ਕੰਮ ਨਹੀਂ ਹੋਣ ਦੇ ਰਹੇ, ਗਲਤ ਗੱਲ ਕਰੀ ਜਾਂਦੇ ਨੇ ਲੋਕਾਂ ਨੂੰ ਭੜਕਾ ਕੇ ਸਾਡੇ ਖਿਲਾਫ ਬਿਆਨਬਾਜ਼ੀ ਕਰਦੇ ਨੇ। ਜੀ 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 ਧੰਨਵਾਦ ਜੀ ਭੁਪਿੰਦਰ ਸਿੰਘ ਜੀ, ਪੰਜਾਬੀ ਲੋਕ ਚੈਨਲ ਨਾਲ ਗੱਲ ਕਰਨ ਵਾਸਤੇ ਤੁਹਾਡਾ ਧੰਨਵਾਦ ਜੀ। ਓਕੇ ਜੀ। ਸੋ ਇਹ ਸਨ ਪਿੰਡ ਦੰਦਰਾਲਾ ਖਰੌੜ ਦੇ ਸਰਪੰਚ ਨੇ, ਜੋ ਉਹਨਾਂ ਦੇ ਪਤੀ ਭੁਪਿੰਦਰ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਜਿਹੜੇ ਆਰੋਪ ਨੇ ਬਿਲਕੁਲ ਝੂਠੇ ਨੇ, ਬੇਬੁਨਿਆਦ ਨੇ, ਪਿੰਡ 'ਚ ਮਾਹੌਲ ਖਰਾਬ ਕੀਤਾ ਜਾ ਰਿਹਾ ਇੱਦਾਂ ਦੀਆਂ ਗੱਲਾਂ ਕਰਕੇ, ਅਤੇ ਜਿਹੜੀ ਆਰ ਟੀ ਆਈ ਆ ਉਹ ਬਿਲਕੁਲ ਸਹੀ ਆ, ਪਰ ਆਰ ਟੀ ਆਈ 'ਚ ਕਿਤੇ ਨਾ ਕਿਤੇ ਕੁਝ ਗੱਲਾਂ ਨੇ ਜਿਹੜੀਆਂ ਉਹ ਗਲਤ ਲੱਗ ਰਹੀਆਂ ਨੇ। ਇਸ ਸੰਬੰਧੀ ਬੀ ਡੀ ਓ ਸਾਹਿਬ ਨਾਲ, ਉੱਚ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਜਾਊਗੀ, ਉਹਨਾਂ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਇਨਕੁਆਇਰੀ ਕਰਾਂਗੇ, ਇਨਕੁਆਇਰੀ ਮੁਕੰਮਲ ਹੋਣ ਤੋਂ ਬਾਅਦ ਇਸ ਸੰਬੰਧੀ ਪੂਰਾ ਜਸਟਿਸ ਕੀਤਾ ਜਾਊਗਾ ਜੀ। ਇੱਕ ਨਾ ਸਰ, ਮਨਰੇਗਾ 'ਚ ਜੋ ਕੰਮ ਕਰ ਰਹੇ ਨੇ ਸਰਪੰਚ ਦਾ ਪਰਿਵਾਰ ਆ, 3 ਮੈਂਬਰ ਨੇ, ਉਹਨਾਂ ਦੀਆਂ 100-100 ਹਾਜ਼ਰੀਆਂ ਪੂਰੀਆਂ ਨੇ, ਆਰੋਪ ਲੱਗ ਰਹੇ ਨੇ ਵੀ 100-100 ਹਾਜ਼ਰੀ ਕਿਸੇ ਦੀ ਪੂਰੀ ਨਹੀਂ, ਜਦੋਂ ਕਿ ਉਹਨਾਂ ਦਾ ਪਰਿਵਾਰਕ ਮੈਂਬਰ ਜਿਹੜੇ ਲੋਕ ਨੇ ਪਿੰਡ ਦੇ ਉਹ ਕਹਿ ਰਹੇ ਨੇ ਕੋਈ ਉੱਥੇ ਮਨਰੇਗਾ 'ਚ ਜਾਂਦਾ ਵੀ ਨਹੀਂ, ਉਹਨਾਂ ਦੀਆਂ ਹਾਜ਼ਰੀਆਂ ਲੱਗ ਰਹੀਆਂ ਨੇ। ਜਦੋਂ ਸਰ ਮੈਂਬਰ ਸਾਹਿਬਾਨ ਆਏ ਸੀ ਸ਼ਿਕਾਇਤ ਕਰਨ, ਮੈਂ ਉਹਨਾਂ ਤੋਂ ਪੁੱਛਿਆ ਤੁਸੀਂ ਕਿਹੜੇ ਸਮੇਂ ਦੀ ਗੱਲ ਕਰ ਰਹੇ ਹੋ ਤੁਸੀਂ? ਇਹ ਪਟਿਆਲਾ ਦਿਹਾਤੀ ਬਲੋਕ ਨਵਾਂ ਬਣਿਆ, ਉਹ ਬਲੋਕ ਨੂੰ ਬਣੇ ਹੋਏ 6 ਮਹੀਨੇ ਹੋਏ ਨੇ, ਉਹ ਕਹਿ ਰਹੇ ਸੀ 2 ਸਾਲ ਪਹਿਲਾਂ ਦੀ ਗੱਲ ਹੈ। ਇਸ ਸੰਬੰਧੀ ਵੀ ਜੋ ਜਿਨ੍ਹਾਂ ਬਾਰੇ ਉਹ ਗੱਲ ਕਰ ਰਹੇ ਹੈ, ਸਾਰੇ ਜਿਨ੍ਹਾਂ 'ਤੇ ਆਰੋਪ ਲੱਗੇ ਹੈ ਅਤੇ ਜੋ ਵੀ ਜਿਸ ਵੀ ਮੈਟਰ ਬਾਰੇ ਗੱਲ ਚੱਲ ਰਹੀ ਹੈ, ਪੂਰੀ ਜਾਂਚ ਪੜਤਾਲ ਕੀਤੀ ਜਾਏਗੀ, ਪੂਰਾ ਮੈਟਰ ਨੂੰ ਡੀਪਲੀ ਇਨਕੁਆਇਰੀ ਕੀਤੀ ਜਾਏਗੀ। ਇਨਕੁਆਇਰੀ ਕਰਨ ਤੋਂ ਬਾਅਦ ਜੋ ਵੀ ਮੈਟਰ ਹੋਏਗਾ, ਜੇਕਰ ਕਿਸੇ ਅਧਿਕਾਰੀ ਵੱਲੋਂ ਗਲਤ ਕੀਤਾ ਗਿਆ ਤਾਂ ਉਹਨਾਂ 'ਤੇ ਕਾਰਵਾਈ ਹੋਊਗੀ, ਜੇਕਰ ਸ਼ਿਕਾਇਤ ਗਲਤ ਹੋਏਗੀ ਤਾਂ ਇਸਦਾ ਅਕੋਰਡਿੰਗਲੀ ਨਿਪਟਾਰਾ ਕਰ ਦਿੱਤਾ ਜਾਵੇ। ਇੱਕ ਨਾ ਸਰ, ਕੁਝ ਕਿੱਟਾਂ ਨੇ ਜਿੱਦਾਂ ਕ੍ਰਿਕਟ ਦੀਆਂ ਕਿੱਟਾਂ ਹੋ ਗਈਆਂ, ਜਾਂ ਫਿਰ ਕੁਰਸੀਆਂ ਦੇ ਮਸਲੇ, ਤੁਹਾਨੂੰ ਸਾਰਾ ਦੱਸਿਆ ਹੋਊਗਾ, ਉਹ ਵੀ ਉਹਦੇ ਬਾਰੇ ਕੀ ਕਹਿੰਦੇ? ਦਫ਼ਤਰ ਵੱਲੋਂ ਇਸ ਸੰਬੰਧੀ ਕੋਈ ਕਿੱਟਾਂ ਨਹੀਂ ਵੰਡੀਆਂ ਗਈਆਂ ਜੀ ਪਟਿਆਲਾ ਦਿਹਾਤੀ ਵੱਲੋਂ, ਜੇਕਰ ਪੰਚਾਇਤ ਵੱਲੋਂ ਵੰਡੀਆਂ ਗਈਆਂ, ਅਸੀਂ ਅਕੋਰਡਿੰਗਲੀ ਰਿਕਾਰਡ ਮੰਗਵਾਵਾਂਗੇ ਪੰਚਾਇਤ ਦਾ, ਅਤੇ ਅਕੋਰਡਿੰਗਲੀ ਡਿਸਪੋਜ਼ ਆਫ ਕਰਾਂਗੇ ਪੂਰੀ ਮੈਟਰ ਨੂੰ ਜੀ। ਧੰਨਵਾਦ ਸਰ।